लगातार वो मजलूमों की हैल्प करते हैं, जो भी कॉल आती है डिस्ट्रेस की उसकी मदद करते हैं। सो मेरे नाल अज मौजूद ने सोनू सूद, और चर्चा किस गल की, क्योंकि इनकम टैक्स दी रेट्स जिहड़ियां ने वो लगातार हो रही ने, करीब चार दिन लगातार इनकम टैक्स की रेट्स होंगी, और इनकम टैक्स डिपार्टमेंट का दावा है कि करीब 20 करोड़ के टैक्स की इवेजन हुई है। इस बारे गल करांगे सोनू सूद होना नाल कि आखिर इस विच सच्चाई की है। सोनू जी बहुत बहुत स्वागत है तुहाडा जी पंजाबी च, और उम्मीद करते हैं कि तुहाडा पहला पंजाबी इंटरव्यू जिहड़ा उस विच बहुत सारे कन्फ्यूजन जिहड़ियां लोगों ने मना च है उन्होंने दूर करांगे। सत श्रीकाल भाजी, बिल्कुल मैं हमेशा कहना कि पंजाब मैं जो भी रूबरू हुए हैं हमेशा पंजाबी भावों ने साथ दिता, तो कोशिश करांगे कि हर चीज जी उन्होंने पता लगनी चाहिए है वो अज थोड़े जरिए असं उतों तक जरूर पहुंचावे। बिल्कुल सोनू जी, जिहड़ा पहली इनकम टैक्स का पहला आरोप है कि 28 ठिकाणिया लगातार चार दिन जिहड़ा रेड मारी गई, और यह दावा किया जा रहा कि करीब 28 ठिकाणिया उन्होंने कोई 20 करोड़ की अजिही इनकम मिली है जिसका कोई अकाउंट नहीं है, सच्चाई की है इस विच? पहली गल तो यह है कि जिहड़ी भी प्रेस रिलीज आई सी वो दो अलग अलग था प्रेस रिलीज जोड़ के किया गया सी। मैं मेरी उन्होंने कहा कि जयपुर दे विच, गुड़गांव दे विच, दिल्ली दे विच, लखनऊ दे विच गए, मेरी उत्थे एक इंच भी जगह नहीं है जिहड़ी उन्होंने भी देखी डॉक्यूमेंट्स उन्होंने देखी। हाँ उन्होंने जो लखनऊ च मेरे बहुत अच्छे क्लोज मित्र ने जिन्होंने उन्होंने उत्थे भी सर्च जरूर की थी सी। वो अलग इंस्टीट्यूट है, उन्होंने अलग इंफ्रास्ट्रक्चर है, अलग उन्होंने दुनिया है, मेरी अलग दुनिया है। सिर्फ इन्ना सी कि मैं उन्होंने जानना है ते तां करके उन्होंने उत्थे जिहड़ी सर्च की और जिहड़ी मेरे सर्च करती उहदी एक रिपोर्ट बना के भेजी, जिहदे कारण बड़ा कन्फ्यूजन भी होया। और मैं उन्होंने कहा भी जो ऑफिशियल सी कि एक समझ नहीं आ रहा लोगों को की है, लोग उस चीजा का जो उन्होंने दस मेरे ना जुड़न की कोशिश कर रहे हैं। मैं एक एक डॉक्यूमेंट जोड़ा है एक एक एग्रीमेंट जी है उन्होंने दिती, एक एक एग्रीमेंट उन्होंने फड़ा दी गई, और यह भी उन्होंने कहा कि जो भी थोड़ी चीज की लड़ है सू दस्यो, असं आई मेक श्योर कि थोड़े मंगन तो पहला थोड़े टेबल से पहुंचेगी और आऊगी। उन्होंने यही कहना कि असं प्रोव कर रहे हैं, वी आर प्रोविंग कि ऐसा है, जो भी थोड़े डॉक्यूमेंट्स आएंगे हर चीज क्लीयर हो जाएगी, और अभी दे भी दिते हैं और दे भी रहे हैं। सो मेरी कोशिश उही रहेगी कि उन्होंने मंगन तो पहले उन्होंने हर चीज मिले और हर चीज जी बड़ी क्लीयर आए, क्योंकि एज अ यू नो लॉ अबाइडिंग सिटीजन ऑफ दिस कंट्री आई मेक श्योर कि यू नो हर जी चीज सरकार को चाहिए है उन्होंने टेबल से उन्होंने पूछने तो पहले पहुंचे। सोनू जी, एक लगातार एक परसैप्शन भी बनी है कि पॉलिटिशियंस नूं अक्सर पसंद नहीं आते जो कोई आम नागरिक या कोई आइकन जिहड़ा है जो कोई चंगा काम करने की कोशिश करता, तो सैलीब्रिटीज़ नूं रोकने की कोशिश रहिंदी पॉलिटिशियन वालों। कि लगता कि जे तुहाडी, क्योंकि टाइमिंग ते बहुत सवाल उठ रहे हैं, असीं देखिया कि तुहाडी मीटिंग हुई सी दिल्ली दे सीएम अरविंद केजरीवाल ने, जिन्होंने तुहानूं ब्रांड अंबैसडर लगाया सी, कि इस रेट्स नूं इस मीटिंग के नाल जोड़ सकते हैं असीं? क्योंकि बहुत सारे सवाल उठ रहे हैं कि आज तक तो सोनू सूद हीरो सीगे, रातों रात रेड्स किवें हो गया उन्होंने उपर? जिदी जी मैं उस बारे कहना चाहूंगा कि मैं दिल्ली सरकार का एजुकेशन का ब्रांड एंबेसडर बनया, जिहड़ा देश के मेंटर उन्हों का वड्डा प्रोग्राम लॉन्च किया कि किवें बच्चों नूं आपां सारे मिलके एक ऐसा मैसेज देईए कि हर एक बच्चे का एक मेंटर बने, उन्होंने दसे किवें अगे जिंदगी जिहड़ा करियर है वह संभालना। मेरे मदर प्रोफेसर सरू सूद मुगे पढ़ाते रहे हैं डीएम कॉलेज, बहुत हजारा बच्चे पढ़ चुके हैं, उन्होंने अज भी मैंने मिलते, उन्होंने एक चीज मैंने सिखाई सी कि जे तुसी एजुकेशन दे पाओ किसी को जिहड़ा बंदा डिजर्विंग है और नहीं पढ़ सकता, तो तुसी आने वाली जिहड़ी पीढ़ियां है तुसी नवी एक जिंदगी दिंदे हो, तो वह अज रहे नहीं पर उन्होंने जिहड़ा सिखाया हुआ सी, मैं उत्थे बड़े टाइम से चलने की कोशिश कर रहा पहला भी, फिर उन्होंने पहला भी असं बहुत बच्चों को पढ़ाया। मेरी सिस्टर जिहड़ी मुगे रहिंदी है मालविका सूद, वह भी वो पढ़ा एजुकेशन के ही है, उन्होंने स्कूल्स ने इंस्टीट्यूट्स ने, और जो तो मैं करोना के देखा कि मैक्सीम लोगों के जॉब्स चले गए, उन्होंने एजुकेशन देने बच्चों को पढ़ाने लिए कुछ पैसे नहीं सी, कुछ भी नहीं सी, तो वह तुम सोचो एक जो बच्चा अपने माँ प्यो कहता कि मैं स्कूल जाना चाहना है और उसको पैसे नहीं होंगे माँ प्यो, तो कि माँ प्यो कि अपने बच्चे कह पागे कि झूठ बोलन की यार साढ़े को पैसे नहीं तो पढ़ा नहीं सकते, वो सारा वड्डी समस्या सी जी आप कि ध्यान नहीं दिता। मैं हजारा बच्चे पढ़ाए पिछले साल और कोरोना तो बाद
ਅਸੀਂ ਕਰੀਬਨ 22,500 ਬੱਚਿਆਂ ਨੂੰ ਪੜ੍ਹਾ ਰਹੇ ਨੇ ਆਲਰੇਡੀ ਦੇਸ਼ ਭਰ ਦੇ ਵਿੱਚ, ਹਰ ਸਟੇਟ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆਕੁਮਾਰੀ ਦੇ ਵਿੱਚ ਮੈਕਸੀਮਮ ਯੂਨੀਵਰਸਿਟੀ ਤੇ ਇੰਸਟੀਟਿਊਟ ਅਸੀਂ ਪੜ੍ਹਾ ਰਹੇ ਨੇ। ਔਰ ਜਦੋਂ ਅਰਵਿੰਦ ਜੀ ਨੇ ਮੈਨੂੰ ਕਿਹਾ ਕਿ ਤੁਸੀਂ ਦਿੱਲੀ ਸਰਕਾਰ ਨੇ ਕਿਹਾ ਕਿ ਤੁਸੀਂ ਬੰਨਾ ਹੈ, ਆਈ ਵਾਸ ਮੋਸਟ ਹੈਪੀ ਕਿ ਚਲੋ ਹੋਰ ਪੈਸੇ ਦਿੰਦੇ ਹਾਂ। ਔਰ ਮੇਰਾ ਇਹ ਕਹਿਣਾ ਸੀ ਕਿ ਉਦੋਂ ਬਾਅਦ ਜਦੋਂ ਰੇਟਸ ਹੋਈਆਂ ਤੇ ਲੋਕਾਂ ਨੇ ਇੱਕ ਨਾ ਇੱਕ ਪਲੱਸ ਜੋੜਿਆ ਬਹੁਤ, ਪਰ ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ। ਆਈ ਥਿੰਕ ਜੇ ਜਿੰਨੀਆਂ ਯੂ ਨੋ ਆਈ ਟੀ ਡਿਪਾਰਟਮੈਂਟਸ ਨੇ ਉਹਨਾਂ ਦਾ ਹੱਕ ਬਣਦਾ ਹੈ ਸਾਡੇ ਤੋਂ ਕਾਗਜ਼ ਮੰਗਣ ਦਾ, ਔਰ ਸਾਡਾ ਹੱਕ ਬਣਦਾ ਉਹਨਾਂ ਨੂੰ ਦੇਣ ਦਾ, ਤੇ ਮੈਂ ਦਿੰਦਾ ਰਹਾਂਗਾ। ਔਰ ਬਾਕੀ ਜਿਹੜੀ ਵੀ ਸੱਚਾਈ ਹੈ ਉਹਦਾ ਸਮੇਂ ਬਾਹਰ ਲੈ ਹੀ ਆਊਗਾ। ਸੋਨੂ ਜੀ, ਇਨਕਮ ਟੈਕਸ ਦਾ ਕਹਿਣਾ ਹੈ, ਕਿਉਂਕਿ ਜੋ ਉਹਨਾਂ ਦਾ ਆਇਆ ਸੀਗਾ ਪ੍ਰੈਸ ਨੋਟ, ਉਹਨਾਂ ਦਾ ਕਹਿਣਾ ਕਿ ਜਿਹੜੀ ਐਫ ਸੀ ਆਰ ਏ ਦੀਆਂ ਰੈਗੂਲੇਸ਼ਨਸ ਦਾ ਉਲੰਘਣ ਹੋਇਆ, ਜਿਹੜੇ ਫੋਰਨ ਫੰਡਸ ਹੈ ਉਹਨਾਂ ਦਾ ਹਿਸਾਬ ਨਹੀਂ ਸੀ, ਕਿਉਂਕਿ ਜੋ ਵੀ ਫੋਰਨ ਫੰਡਿੰਗ ਹੁੰਦੀ ਹੈ ਇੱਕ ਐਕਟ ਹੈ 2010 ਦਾ, ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ, ਕਿ ਜੋ ਵੀ ਪੈਸੇ ਆਉਂਦੇ ਉਹਦਾ ਹਿਸਾਬ ਰੱਖਣਾ ਹੁੰਦਾ ਹੈ। ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜੋ ਪੈਸੇ ਤੁਹਾਡੇ ਕੋਲ ਆਏ ਸੀ ਉਹਦਾ ਇਸਤੇਮਾਲ ਨਹੀਂ ਕੀਤਾ ਗਿਆ, ਬਹੁਤ ਸਾਰਾ ਪੈਸਾ ਤੁਸੀਂ ਆਪਣੇ ਖਰਚ ਲਈ ਯੂਜ਼ ਕੀਤਾ, ਕੀ ਸੱਚਾਈ ਹੈ ਇਸ ਵਿੱਚ? ਭਾਈ ਬਿਲਕੁਲ, ਉਹਦੇ 'ਚ 1% ਵੀ ਕੋਈ ਸੱਚਾਈ ਨਹੀਂ ਹੈ, ਕੋਈ ਦਮ ਨਹੀਂ ਹੈ। ਪਹਿਲੀ ਗੱਲ, ਇਹ ਦੋ ਜਿਹੜੀਆਂ ਤੁਸੀਂ ਗੱਲਾਂ ਪੁੱਛੀਆਂ ਦੋ ਅਲੱਗ ਅਲੱਗ ਚੀਜ਼ਾਂ ਨੇ। ਐਫ ਸੀ ਆਰ ਏ ਇੱਕ ਅਲੱਗ ਚੀਜ਼ ਹੈ, ਜਿਹੜਾ ਖਰਚ ਕੀਤਾ ਉਹ ਅਲੱਗ ਚੀਜ਼ ਹੈ। ਸੋਨੂ ਸੂਦ ਜਿਹੜੇ ਸੀ ਬੜਾ ਚੰਗਾ ਕੰਮ ਕੀਤਾ, ਅਸੀਂ ਦੇਖਦੇ ਸੀ ਰੋਜ਼ ਸਕਰੀਨ ਤੇ ਉਹਨਾਂ ਦੀਆਂ ਫੋਟੋ ਨਸ਼ਰ ਹੁੰਦੀਆਂ ਸੀ ਕਿ ਅੱਜ ਸੋਨੂ ਸੂਦ ਨੇ ਇੰਨੇ ਲੋਕਾਂ ਨੂੰ ਰੈਸਕਿਊ ਕੀਤਾ। ਸਾਡੇ ਨਾਲ ਸੋਨੂ ਦੁਬਾਰਾ ਜੁੜ ਗਏ ਨੇ। ਸੋਨੂ ਪਲੀਜ਼ ਕੰਟੀਨਿਊ, ਤੁਸੀਂ ਆਪਣਾ ਜਵਾਬ ਦੇ ਰਹੇ ਸੀ, ਕੀ ਕਹਿਣਾ ਚਾਹੋਗੇ? ਜੀ ਭਾਜੀ, ਜਿਹੜਾ ਐਫ ਸੀ ਆਰ ਏ ਨੋਰਮਸ ਨੇ ਉਹਦੇ ਵਿੱਚ ਤੁਸੀਂ ਪੈਸੇ ਉਹੀ ਆਰਗਨਾਈਜੇਸ਼ਨ ਇਕੱਠੀ ਕਰ ਸਕਦੀ ਹੈ ਜਿਹੜੀ ਐਫ ਸੀ ਆਰ ਏ ਰੈਗੂਲੇਸ਼ਨ ਨਾਲ ਬੰਧੀ ਹੈ, 3 ਸਾਲ ਹੋ ਚੁੱਕੇ ਹੁੰਦੇ ਨੇ ਉਹਨੂੰ ਆਰਗਨਾਈਜੇਸ਼ਨ ਨੂੰ, ਔਰ ਉਦੋਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ। ਮੇਰੀ ਵੀ ਫਾਊਂਡੇਸ਼ਨ ਹੈ ਆਲਰੇਡੀ ਐਫ ਸੀ ਆਰ ਏ ਲਈ ਐਲੀਜੀਬਲ ਹੀ ਨਹੀਂ ਹੈ, ਤੇ ਮੈਂ ਪੈਸੇ ਇਕੱਠੇ ਨਾ ਤਾਂ ਕੀਤੇ ਹੈ ਨਾ $1 ਵੀ ਮੇਰੀ ਅਕਾਊਂਟ ਦੇ ਵਿੱਚ ਜਾਂ ਸਾਡੀ ਫਾਊਂਡੇਸ਼ਨ ਦੇ ਅਕਾਊਂਟ ਦੇ ਵਿੱਚ ਆਇਆ। ਜਿਹੜੇ ਕਰਾਊਡ ਫੰਡਿੰਗ ਪਲੇਟਫਾਰਮ ਹੁੰਦੇ ਆ ਜਿਵੇਂ ਮਿਲਾਪ ਹੈ ਜਾਂ ਅਲੱਗ ਅਲੱਗ ਤਰ੍ਹਾਂ ਦੇ, ਉਹ 'ਚ ਲੱਖਾਂ ਲੋਕਾਂ ਦੀ ਹਰ ਰੋਜ਼ ਮਦਦ ਹੁੰਦੀ ਹੈ, ਲੱਖਾਂ ਲੋਕ ਉਹ ਫਾਊਂਡੇਸ਼ਨ ਦੇ ਪੈਸੇ ਇਕੱਠੇ ਕਰਦੇ ਨੇ ਕਰਾਊਡ ਫੰਡਿੰਗ ਦੇ। ਜੇ ਕੱਲ੍ਹ ਜਗਦੀਪ ਭਾਜੀ ਪੈਸਾ ਇਕੱਠਾ ਕਰਨਾ ਚਾਹੁੰਦੇ ਨੇ, ਉਹ ਇੱਕ ਮਿਲਾਪ ਦੇ ਅਕਾਊਂਟ ਬਣਾਉਂਦੇ ਨੇ ਕਿ ਭਈਆ ਮੈਂ ਫਲਾਣੇ ਸੰਤੋਖ ਸਿੰਘ ਦੀ ਮਦਦ ਕਰਨਾ ਚਾਹੁੰਦਾ, ਉਹਦਾ ਕੈਂਸਰ ਦਾ ਇਲਾਜ ਚੱਲਦਾ, ਫੋਰਨ ਦੇ ਵਿੱਚ ਉਸ ਪਲੇਟਫਾਰਮ ਦੇ ਵਿੱਚ ਪੈਸੇ ਆਉਂਦੇ ਨੇ, ਔਰ ਉਹ ਪਲੇਟਫਾਰਮ ਡਾਇਰੈਕਟਲੀ ਉਹ ਸੰਤੋਖ ਸਿੰਘ ਜਾਂ ਜਿਹਦੀ ਵੀ ਜੋ ਮਦਦ ਹੈ ਉਹਨੂੰ ਕਰਦਾ, ਉਹਦੇ ਜਗਦੀਪ ਭਾਜੀ ਜਾਂ ਸੋਨੂ ਸੂਦ ਕੁਛ ਨਹੀਂ ਕਰ ਸਕਦਾ। ਤੇ ਉਹੀ ਨਾਮ ਹੈ ਹੁਣ ਜਿਹੜਾ ਸਾਡਾ ਮਿਲਾਪ ਦਾ ਫਾਊਂਡੇਸ਼ਨ ਦਾ ਬਣਿਆ ਸੀ, ਉਹ ਮਿਲਾਪ ਦੇ ਵਿੱਚ ਹੀ ਪੈਸੇ ਨੇ, ਔਰ ਇੰਡੀਆ ਆਏ ਨੀ। ਜੇ ਹਿੰਦੁਸਤਾਨ ਪੈਸੇ ਆਉਣ ਤਦ ਆਪਾਂ ਕਹੀਏ ਕਿ ਯਾਰ ਪੈਸੇ ਨਹੀਂ ਆਏ, ਤੇ ਉਲੰਘਣ ਕਿਸ ਚੀਜ਼ ਦਾ? ਦੂਸਰੀ ਗੱਲ, ਉਹ ਜਿਹੜੇ ਕਰਾਊਡ ਫੰਡਿੰਗ ਦੇ ਵਿੱਚ ਪੈਸੇ ਪਏ ਨੇ, ਉਹ ਜਿੱਥੇ ਵੀ ਜਾਂਦੇ ਨੇ ਹੁਣ ਸਾਰੇ ਹਸਪਤਾਲਾਂ ਦੇ ਵਿੱਚ ਜਾਂ ਇਲਾਜ ਲਈ ਡਾਇਰੈਕਟਲੀ ਉੱਥੋਂ ਗਏ ਨੇ, ਤੇ ਅਸੀਂ ਸਾਡੇ ਦੇ ਵਿੱਚ ਨਾ ਪੈਸਾ ਆਇਆ, ਨਾ ਅਸੀਂ ਲੈ ਸਕਦੇ ਹਾਂ, ਔਰ ਨਾ ਸਾਨੂੰ ਹੱਕ ਹੈ। ਤੇ ਉਹ ਜਦੋਂ ਇਹਨਾਂ ਨੇ ਮੈਨੂੰ ਐਫ ਸੀ ਆਰ ਏ ਤੋਂ ਪੁੱਛਿਆ, ਮੈਂ ਇੱਕ ਇੱਕ ਦਸਤਾਵੇਜ਼ ਇਹਨਾਂ ਨੂੰ ਪ੍ਰੋਵਾਈਡ ਕੀਤਾ, ਘੱਟੋ ਘੱਟ ਇੰਨੀ ਮੋਟੀ ਫਾਈਲ ਸੀ। ਪੈਨ ਕਾਰਡ, ਫੋਨ ਨੰਬਰ, ਹਸਪਤਾਲ ਦੀ ਡਿਟੇਲ, ਸਾਰਾ ਕੁਝ ਦਿੱਤੀ, ਔਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਕਿਸ ਤਰ੍ਹਾਂ ਐਫ ਸੀ ਆਰ ਏ ਲਈ ਚੈਲੰਜ ਕਰ ਸਕਦੇ ਹੋ ਜਦ ਮੇਰੇ ਕੋਲ ਪੈਸੇ ਹੀ ਨਹੀਂ ਆਏ, $1 ਨਹੀਂ ਆਇਆ, ਨਾ ਮੈਂ ਇਕੱਠਾ ਕੀਤਾ, ਨਾ ਮੈਂ ਮੰਗਾਇਆ, ਨਾ ਮੇਰੀ ਫਾਊਂਡੇਸ਼ਨ ਦੇ ਵਿੱਚ ਆਇਆ, ਉੱਥੇ ਹੀ ਪਏ ਨੇ ਔਰ ਉੱਥੋਂ ਹੀ ਜਾ ਰਹੇ ਨੇ। ਰਿਸੈਂਟ ਕੀ ਅਸੀਂ ਪ੍ਰੂਵ ਕਰ ਰਹੇ ਹਾਂ, ਅਸੀਂ ਦੇਖ ਰਹੇ ਹਾਂ, ਅਸੀਂ ਕੋਈ ਕਨਫਰਮ ਨਹੀਂ ਕੀਤਾ ਕਿ ਤੁਸੀਂ ਗਲਤ ਕੀਤਾ, ਤੁਸੀਂ ਪੇਪਰ ਦੇ ਦੂਗੇ, ਦੇ ਦਾਂਗੇ, ਔਰ ਪੇਪਰ ਤਾਂ ਮੈਂ ਉਹਨਾਂ ਨੂੰ ਉੱਥੇ ਬੈਠੇ ਬੈਠੇ ਦੇ ਦਿੱਤੇ ਸੀ ਸਾਰੇ ਸਾਹਮਣੇ। ਸੋ ਆਈ ਵਾਸ ਵੈਰੀ ਐਕਚੁਅਲੀ, ਮੈਂ ਕਹਾਂਗਾ ਉਸ ਚੀਜ਼ ਲਈ ਮੈਂ ਬੜਾ ਹਰਟ ਹੋਇਆ ਜਦੋਂ ਮੈਨੂੰ ਕਿਹਾ ਕਿ ਤੁਸੀਂ ਐਫ ਸੀ ਆਰ ਲਈ ਪੈਸੇ ਮੰਗਾਏ। ਪੈਸੇ $1 ਹੈ, ਬੜੀ ਸਿੰਪਲ ਜੀ ਚੀਜ਼ ਹੈ ਜਗਦੀਪ ਜੀ, ਜੋ ਤੁਸੀਂ ਫਾਊਂਡੇਸ਼ਨ ਨਾਲ, ਐਡੀ ਵੱਡੀ ਫਾਊਂਡੇਸ਼ਨ ਜਿਹਦੇ ਵਿੱਚ ਇੰਨੇ ਲੋਕੀ ਤੁਹਾਡੇ ਨਾਲ ਜੁੜੇ ਆ, ਤੁਸੀਂ ਕਰਦੇ ਯੂ ਹੈਵ ਟੂ ਬੀ ਰਿਸਪੋਂਸੀਬਲ ਕਿ ਯਾਰ ਇਹ ਚੀਜ਼ ਆ, ਡਾਕੂਮੈਂਟ ਸਾਰੇ ਦਿੱਤੇ ਔਰ ਤੁਹਾਡੇ ਸਾਹਮਣੇ ਉਹ ਆ ਵੀ ਜਾਊਗਾ ਕਿ ਉਹਦੇ 'ਚ ₹1 ਵੀ ਜਿਹੜਾ ਹੈ ਉਹ ਫਾਊਂਡੇਸ਼ਨ ਦੇ ਵਿੱਚ ਨਹੀਂ ਆ। ਸੋਨੂ ਜੀ, ਮੈਂ ਇਹ ਵੀ ਪਤਾ ਚੱਲਿਆ ਸੋਰਸਿਸ ਤੋਂ ਕਿ ਜਿਹੜੇ ਇਨਕਮ ਟੈਕਸ ਦੇ ਜਿਹੜੇ ਅਧਿਕਾਰੀ ਆਏ ਸੀ ਉਹ ਬੜੇ ਖੁਸ਼ ਹੋ ਕੇ ਗਏ ਆ, ਕਹਿੰਦੇ ਵੀ ਬੜੇ ਮਾਣ ਸਤਿਕਾਰ ਮਿਲਿਆ। ਨੋਰਮਲੀ ਹੁੰਦਾ ਕੀ ਆ ਕਿ ਜਦੋਂ ਰੇਟਸ ਪੈਂਦੀਆਂ ਅੱਗੋਂ ਵੀ ਪੈਨਿਕ ਕਰਦੇ ਆ ਲੋਕ, ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ? ਕਿਉਂਕਿ ਇੱਕ ਕਰੋਨਾ ਦੇ ਵਿੱਚ ਜਾਨ ਜੋਖਿਮ 'ਚ ਪਾ ਕੇ ਲੋਕਾਂ ਦੀ ਮਦਦ ਕਰਨੀ ਕੁਛ ਹੋਰ ਤਰ੍ਹਾਂ ਦਾ ਇੱਕ ਐਕਸਪੀਰੀਅੰਸ ਸੀਗਾ, ਔਰ 28 ਜਗ੍ਹਾ 'ਤੇ ਛਾਪੇ ਮਾਰਨੇ ਔਰ ਮੀਡੀਆ 'ਚ ਖਬਰਾਂ ਆਉਣੀਆਂ, ਕੀ ਚੱਲ ਰਿਹਾ ਸੀ ਮਨ ਵਿੱਚ ਕਿ ਕੀ ਹੋਏਗਾ ਔਰ ਐਕਸਪੀਰੀਅੰਸ ਕੀ ਸੀਗਾ? ਕੀ ਦੇਵਰ ਪੋਲਾਈਟ ਟੂ ਯੂ, ਜਾਂ ਜਿਵੇਂ ਆਮ ਤੌਰ 'ਤੇ ਫਿਲਮਾਂ 'ਚ ਵੀ ਤੁਸੀਂ ਦੇਖਿਆ ਹੋਊਗਾ ਕਿ ਰੇਟਸ ਪੈਂਦੀਆਂ ਨੇ ਇਨਕਮ ਟੈਕਸ ਦੀਆਂ ਰੇਟਸ, ਲੇਕਿਨ ਇਹ ਕਿਵੇਂ ਡਿਫਰੈਂਟ ਸੀ ਰੇਟ ਤੁਹਾਡੀ? ਭਾਈ ਜਦੋਂ ਘਰੇ ਆਏ ਮੇਰੇ, ਤੇ ਮੈਂ ਉਹਨਾਂ ਨੂੰ ਬੜੀ ਕਮਾਲ ਦੀ ਚੀਜ਼ ਕਹੀ
ਮੈਂ ਕਿਹਾ ਸਰ ਤੁਹਾਡੀ ਤੁਸੀਂ ਪਹਿਲਾਂ ਵੀ ਬਹੁਤ ਸਾਰੀਆਂ ਰੇਡਸ ਕੀਤੀਆਂ ਹੋਣੀਆਂ, ਹੁਣ ਵੀ ਬੜੀਆਂ ਸਾਰੀਆਂ ਰੇਡਸ ਕਰੂਗੇ, ਪਰ ਇਹ ਤੁਹਾਡੀ ਬੈਸਟ ਰੇਡ ਹੋਣੀ ਚਾਹੀਦੀ ਹੈ। ਸਰ ਨੂੰ ਵਾਰਮ ਵੈਲਕਮ ਹੋਊਗਾ ਤੁਹਾਡਾ, ਤੁਸੀਂ ਬੈਠੋ ਆਰਾਮ ਨਾਲ, ਤੁਹਾਡਾ ਹੀ ਘਰ ਹੈ, ਜੋ ਤੁਹਾਨੂੰ ਚੀਜ਼ ਚਾਹੀਦੀ ਦੱਸੋ, ਇੰਜੋਏ ਕਰੋ, ਜਿੰਨੇ ਦਿਨ ਰੁਕਣਾ ਰੁਕੋ, ਸਭ ਚੀਜ਼ਾਂ ਦੇਖੋ, ਪੁੱਛੋ, ਔਰ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਤੁਹਾਨੂੰ ਦੇ ਦਿੱਤੀ ਜਾਊਗੀ। ਲੇਕਿਨ ਇੱਕ ਗੱਲ ਆ, ਮੇਰਾ ਵਾਅਦਾ, ਜਦੋਂ ਤੁਸੀਂ ਇੱਥੋਂ ਜਾਓਗੇ, ਤੁਸੀਂ ਜਾਣ ਤੋਂ ਕਹੋਗੇ ਕਿ ਯਾਰ ਇੰਨਾ ਵਧੀਆ ਐਕਸਪੀਰੀਅੰਸ ਕਿਤੇ ਨਹੀਂ ਹੋਇਆ। ਔਰ ਜਦੋਂ 4 ਦਿਨ ਬਾਅਦ ਗਏ, ਰਾਤ 3:30 4 ਵਜੇ ਦਾ ਟਾਈਮ ਸੀ, ਮੈਂ ਕਿਹਾ ਸਰ ਕੈਸਾ ਐਕਸਪੀਰੀਅੰਸ ਰਿਹਾ? ਕਹਿੰਦੇ ਇੰਨਾ ਵੱਡਾ ਐਕਸਪੀਰੀਅੰਸ ਸਾਡਾ ਇੰਨਾ ਵਧੀਆ ਕਿਤੇ ਨਹੀਂ ਰਿਹਾ। ਉਹਨਾਂ ਦੇ ਮੈਂ ਤੁਹਾਨੂੰ ਮੈਂ ਮਤਲਬ ਭਾਈ ਨੂੰ ਕਿ ਮੈਨੂੰ ਇਸ ਪਲੇਟਫਾਰਮ ਤੇ ਦੱਸਣਾ ਚਾਹੀਦਾ ਨਹੀਂ ਚਾਹੀਦਾ, ਉਹਨਾਂ ਨੂੰ ਵੀ ਫੀਲ ਹੋ ਰਿਹਾ ਸੀ ਕਿ ਜਦੋਂ ਮੈਸੇਜਸ ਖੋਲਦੇ ਸੀ, 58,000 ਮੇਲਸ ਨਿਕਲੇ ਅਨਰੈਡ, ਉਹ ਸਾਰਿਆਂ ਦੇ ਵਿੱਚ ਇਹਨੂੰ ਲਿਵਰ ਟਰਾਂਸਪਲਾਂਟ ਕਰਾ ਦਿਓ, ਕਿਡਨੀ ਟਰਾਂਸਪਲਾਂਟ, ਮਦਦ ਕਰਤੀ, ਥੈਂਕ ਯੂ, ਤੁਸੀਂ ਸਾਡੇ ਮਾਂ ਨੂੰ ਬਚਾ ਲਿਆ, ਪਿਓ ਨੂੰ ਬਚਾ ਲਿਆ। ਸੋ ਦੇ ਵਰ ਅਮੇਜ਼ਡ ਕਿ ਯਾਰ ਇੰਨੇ ਲੈਵਲ ਦਾ ਹੁੰਦਾ, ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਸੇਜ ਸੀ। ਤੇ ਮੈਂ ਉਹਨਾਂ ਨੂੰ ਉਹੀ ਕਿਹਾ, ਮੈਂ ਕਿਹਾ ਹੁਣ ਦੇਖੋ ਤੁਹਾਨੂੰ ਇਹ ਮਿਲਦਾ ਗਿਆ ਮੈਸੇਜ, ਤੁਹਾਨੂੰ ਪਤਾ ਕਿ ਇੰਨੇ ਲੋਕੀ ਨੂੰ ਮਦਦ ਚਾਹੀਦੀ ਹੈ, ਤੁਹਾਡਾ ਡਿਪਾਰਟਮੈਂਟ ਬਹੁਤ ਵੱਡਾ, ਚਲੋ ਰਲ ਮਿਲ ਕੇ ਕੰਮ ਕਰਦੇ, ਹੁਣ 5-5 ਕੇਸ ਸਾਰਿਆਂ ਨੂੰ ਸੰਭਾਲੋ, ਸਾਰੇ ਫੋਨ ਕਰੋ, ਚਲੋ ਆਪਾਂ ਰਲ ਮਿਲ ਕੇ ਕਰ ਦਈਏ, ਘੱਟੋ ਪਿਆ ਤੇ ਮਿਲ ਜੁਲ ਕੇ ਆਪਾਂ ਘੱਟੋ ਘੱਟ ਮਦਦ ਤਾਂ ਕਰੀਏ, ਜਾਨਾਂ ਤਾਂ ਬਚਾਈਏ। ਸੋ ਦੇ ਵਰ ਲਾਫਿੰਗ ਡਿਸਿਡ ਕਿ ਨਹੀਂ, ਆਈ ਥਿੰਕ ਕਦੀ ਨਹੀਂ ਹੋਇਆ। ਔਰ ਮੈਂ ਇੱਕ ਭਾਜੀ ਹੋਰ ਚੀਜ਼ ਮੈਂ ਕਹਿਣਾ ਚਾਹਾਂਗਾ, ਭੁੱਲ ਗਿਆ ਤੁਹਾਨੂੰ ਕਹਿਣਾ, ਜਿਹੜੀ ਮੇਰੀ ਫਾਊਂਡੇਸ਼ਨ ਦੇ ਵਿੱਚ ਪੈਸੇ ਆਏ, ਉਹ ਪੈਸੇ ਮੇਰੀ ਖੁਦ ਦੀ ਰੈਮੂਨਰੇਸ਼ਨ ਦੇ ਵੀ ਪੈਸੇ ਨੇ। ਮੈਨੂੰ ਇੰਨੇ ਹਜ਼ਾਰਾਂ ਲੋਕੀ ਕੋਈ ਓਨਰ ਕਰਨਾ ਚਾਹੁੰਦੇ ਆ, ਕਦੀ ਦੇ ਵਾਂਟ ਟੂ ਸਾਈਨ ਮੀ ਐਜ਼ ਅ ਬ੍ਰਾਂਡ ਐਂਬੈਸਡਰ, ਮੈਂ ਹਰ ਕਿਸੇ ਨੂੰ ਕਹਿੰਦਾ ਮੈਨੂੰ ਤੁਸੀਂ 0 ਰੁਪਿਆ ਦਿਓ, ਮੈਨੂੰ ਸਾਰੇ ਫਾਊਂਡੇਸ਼ਨ ਪੈਸੇ ਦਿਓ। ਤੇ ਬਹੁਤ ਸਾਰੇ ਬ੍ਰਾਂਡਸ ਨੇ 25% ਆਪਣਾ ਜਿਹੜੀ ਮੇਰੀ ਰੈਮੂਨਰੇਸ਼ਨ ਸੀ ਮੈਨੂੰ ਘਟਾ ਕੇ ਦਾਨ ਦੇ ਵਿੱਚ ਦਿੱਤੀ, 50%, 100-100% ਜਿਹੜੀ ਮੇਰੀ ਫੀਸ ਸੀ ਉਹਨੂੰ 0 ਕਰ ਦਿੱਤੇ। ਮੈਂ ਕਿਹਾ ਮੈਨੂੰ ਨੀ ਕੁਛ ਚਾਹੀਦਾ, ਤੁਸੀਂ ਗਰੀਬਾਂ ਦੀ ਮਦਦ ਕਰੋ, ਉਹ ਫਾਊਂਡੇਸ਼ਨ 'ਚ ਪੈਸਾ ਆਇਆ ਤੇ ਉਹ ਪੈਸਾ ਵੀ ਫਾਊਂਡੇਸ਼ਨ ਦੇ ਵਿੱਚ ਹੁਣ ਵੀ ਹੈ। ਜਦੋਂ ਅਸੀਂ ਮਦਦ ਕਰਨਾ ਭਾਜੀ ਸ਼ੁਰੂ ਕਰਦੇ ਹਾਂ, ਇਹ ਸੋਚੋ ਕਿ ਲੋਕੀ ਆਪਣੀ ਗੁਲਕਾਂ ਜਿਹਦੇ ਵਿੱਚ 600 ਰੁਪਏ ਗੁਲਕ ਦੇ ਵਿੱਚ 500 ਰੁਪਏ ਬੱਚਿਆਂ ਨੇ ਇਕੱਠੇ ਕਰਕੇ ਦਿੱਤੇ, ਮੇਰੇ ਲਈ ਉਹ 500 ਕਰੋੜ ਦੇ ਬਰਾਬਰ ਨੇ। ਕਿਸੇ ਅੰਨੀ ਲੜਕੀ ਇੱਕ ਆਂਧਰਾ ਦੇ ਵਿੱਚ ਸੀ, ਉਹਨੇ ਆਪਣੀ 5 ਮਹੀਨੇ ਦੀ ਜਿਹੜੀ ਪੈਨਸ਼ਨ ਮਿਲਦੀ ਹੈ ਸਰਕਾਰ ਤੋਂ, 15,000 ਰੁਪਏ, 3,000 ਰੁਪਏ ਮਹੀਨਾ ਮਿਲਦੀ, ਉਹਨੇ 15,000 ਰੁਪਏ ਪੈਨਸ਼ਨ ਮੈਨੂੰ ਪਾਈ, ਤੇ ਮੇਰੇ ਲਈ ਉਹ 15 ਕਰੋੜ ਦੇ ਬਰਾਬਰ ਹੈ। ਮੈਂ ਕਿਵੇਂ ਉਹ ਪੈਸੇ ਨੂੰ ਵੇਸਟ ਕਰਦਾ? ਹਰ ਇੱਕ ਚੀਜ਼ ਦੇ ਅਸੀਂ ਇੱਕ ਇੱਕ ਰੁਪਿਆ ਜਿਹੜਾ ਹੈਗਾ ਬੜਾ ਸੋਚ ਸਮਝ ਕੇ ਕਰਦੇ ਹਾਂ। ਮੇਰਾ ਜ਼ਿੰਦਗੀ ਦਾ ਐਂਬੀਸ਼ਨ ਹੈ ਇੱਕ ਚੈਰਿਟੀ ਫ੍ਰੀ ਹਾਸਪਿਟਲ ਬਣਾਉਣਾ, ਜਿਹਦੇ ਲਈ ਮੈਂ ਬੜੇ ਟਾਈਮ ਤੋਂ ਲੱਗਿਆ, ਪ੍ਰੋਜੈਕਟ ਰੈਡੀ ਹੈ। ਮੇਰੀ ਐਸਾ ਕਿ ਸੋਨੂੰ ਸੂਦ ਰਵੇ ਨਾ ਰਵੇ, ਲੇਕਿਨ ਹਸਪਤਾਲ ਚੱਲਦਾ ਰਹੇ, ਇਲਾਜ ਚੱਲਦਾ ਰਹੇ। ਲੋਕੀ ਕਹਿਣ ਅੱਜ ਤੋਂ 100 ਸਾਲ ਬਾਅਦ ਵੀ ਯਾਰ ਉਦੋਂ ਦੇਖੋ ਕੋਰੋਨਾ ਹੋਇਆ ਸੀ, ਸੋਨੂੰ ਸੂਦ ਸੀ, ਅੱਜ ਹਸਪਤਾਲ ਬਣਾ ਕੇ ਜਿੱਥੇ ਇਲਾਜ ਹੋ ਗਿਆ। ਮੇਰੇ ਸੁਪਨੇ ਉਹ ਹੈ। ਲੋਕੀ ਕੀ ਕਹਿੰਦੇ, ਪੈਸੇ ਆਉਂਦੇ ਫਾਊਂਡੇਸ਼ਨ ਚ 10 ਦਿਨ ਚ ਖਤਮ ਕਰਦੇ ਆ, ਚਲੋ ਟਾਟਾ ਬਾਏ ਬਾਏ। ਮੈਨੂੰ ਪੈਸੇ ਖਰਚੇ ਕਰਨ ਨੂੰ 15 ਘੰਟੇ ਲੱਗਣਗੇ, ਲੇਕਿਨ ਮੈਂ ਕੋਸ਼ਿਸ਼ ਕਰਦਾ ਕਿ ਹਰ ਚੀਜ਼ ਦਾ ਪੈਸਾ ਆਰਾਮ ਨਾਲ ਜਾਵੇ। ਔਰ ਦੂਸਰੀ ਗੱਲ, ਜਦੋਂ ਫਾਊਂਡੇਸ਼ਨ ਚ ਜਿਹੜੇ ਪੈਸੇ ਆਉਂਦੇ ਆ ਉਹਨੂੰ 1 ਸਾਲ ਲੱਗਦਾ ਖਰਚਾ ਕਰਨ ਦੇ। ਜੇ 1 ਸਾਲ ਚ ਖਰਚਾ ਨਹੀਂ ਹੁੰਦਾ, ਤੁਸੀਂ ਇੱਕ ਐਪਲੀਕੇਸ਼ਨ ਦਿੰਦੇ ਹੋ ਔਰ ਤੁਹਾਨੂੰ 1 ਸਾਲ ਹੋਰ ਮਿਲਦਾ, ਤੁਸੀਂ ਉਹਨੂੰ ਖਰਚਾ ਕਰ ਸਕੋ। ਮੇਰੀ ਫਾਊਂਡੇਸ਼ਨ ਚ ਸਿਰਫ 4 ਮਹੀਨੇ ਹੋਏ ਆ, ਤੇ ਮੈਨੂੰ ਤੁਸੀਂ ਕਿਵੇਂ ਇਲਜ਼ਾਮ ਲਾ ਸਕਦੇ ਹੋ ਪੈਸਾ ਖਰਚ ਨਹੀਂ ਕੀਤਾ? ਮੇਰੇ ਕੋਲ ਤਾਂ ਹਜੇ ਵੀ 8 ਮਹੀਨੇ ਆ ਖਰਚਾ ਕਰਨ ਚ। ਆਈ ਥਿੰਕ ਦੈਟ ਵਾਸ ਲਿਟਲ ਹਰਟਫੁਲ, ਬਟ ਲਾਈਕ ਆਈ ਸੈਡ ਕਿ ਜਦੋਂ ਲਹਿਰਾਂ ਦਾ ਜਿਹੜਾ ਦਬਾਅ ਤੁਹਾਡੇ ਅਗੇਂਸਟ ਹੁੰਦਾ ਔਰ ਤੁਸੀਂ ਤੈਰ ਕੇ ਨਿਕਲਦੇ ਹੋ, ਆਈ ਥਿੰਕ ਜਿੱਤ ਤਾਂ ਤਾਪੀ ਹੁੰਦੀ ਹੈ। ਬਿਲਕੁਲ ਸੌਰਵ ਜੀ, ਅਸੀਂ ਇੱਕ ਚੀਜ਼ ਨੋਟ ਕੀਤੀ ਕਿ ਜਦੋਂ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਸੀ, ਬਾਲੀਵੁੱਡ ਦੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਘਰਾਂ ਦੇ ਅੰਦਰ ਸੀਗੇ, ਸ਼ਾਇਦ ਆਪਣੀ ਜਾਨ ਦੇ ਬਚਣ ਦੀ ਕੋਸ਼ਿਸ਼ ਕਰ ਰਹੇ ਸੀ, ਸਪੋਰਟ ਕਿੰਨਾ ਮਿਲ ਰਿਹਾ ਬਾਲੀਵੁੱਡ ਦਾ? ਕਿਉਂਕਿ ਅਸੀਂ ਦੇਖ ਰਹੇ ਹਾਂ ਬਹੁਤ ਘੱਟ ਲੋਕਾਂ ਨੇ ਤੁਹਾਡੇ ਹੱਕ 'ਚ ਆ ਕੇ ਟਵੀਟ ਕੀਤੇ ਜਾਂ ਕੋਈ ਬਿਆਨਬਾਜ਼ੀ ਕੀਤੀ। ਲੋਕਾਂ ਦਾ ਰਿਸਪੋਂਸ, ਮੈਨੂੰ ਪਤਾ ਲੱਗਿਆ ਕਿ 30 ਲੱਖ ਲੋਕ ਜਿਹੜੇ ਆ ਉਹਨਾਂ ਦੇ ਤੁਹਾਨੂੰ ਆਲਰੇਡੀ ਟੈਕਸਟ ਮੈਸੇਜ ਆ ਚੁੱਕੇ ਹੈ ਔਰ ਸਪੋਰਟ ਲਈ। ਬਾਲੀਵੁੱਡ ਤੋਂ ਤੁਹਾਨੂੰ ਕਿੰਨੀ ਕੁ ਸਪੋਰਟ ਮਿਲ ਪਾ ਰਹੀ ਹੈ? ਦੇਖੋ, ਮੈਂ ਫੋਨ ਕਰਕੇ ਸਾਰਿਆਂ ਨੇ ਕਿਹਾ ਕਿ ਇਹ ਪ੍ਰੂਵ ਕਰਦਾ ਹੈ ਕਿ ਤੁਸੀਂ ਸਹੀ ਰਸਤੇ ਤੇ ਚੱਲਦੇ, ਵੀ ਆਰ ਪ੍ਰਾਊਡ ਆਫ ਯੂ। ਤਾਂ ਸਾਰਿਆਂ ਨੇ ਬੜਾ ਉਸ ਹਿਸਾਬ ਸੇ ਕੀਤਾ। ਬਟ ਹਾਂ ਭਾਜੀ, ਜ਼ਰੂਰੀ ਨਹੀਂ ਹੈ ਕਿ ਆਪ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਰੋ, ਕਿਉਂਕਿ ਬਾਲੀਵੁੱਡ ਵੀ ਥੋੜੇ ਮੁਸ਼ਕਿਲ ਸਮੇਂ ਤੋਂ ਗੁਜ਼ਰਿਆ, ਪਿਛਲੇ 1.5-2 ਸਾਲ ਤੇ ਥੋੜੇ ਜਿਹੇ ਡਰਦੇ ਵੀ ਨੇ ਐਕਟਰ, ਕਈ ਵਾਰ ਕੀ ਯਾਰ ਕੁਛ ਕਰ ਦਾਂਗੇ, ਕੁਛ ਰਿਐਕਸ਼ਨ ਉਹਦਾ ਉਲਟਾ ਨਾ ਹੋਵੇ। ਬਟ ਦੈਟਸ ਵਾਈ ਲਾਈਕ ਆਈ ਸੈਡ ਕਿ ਜਦੋਂ ਲੋਕਾਂ ਨੂੰ ਲੋੜ ਸੀ ਜਾਂ ਹੁਣ ਵੀ ਹੈ, ਉਦੋਂ ਵੀ ਇਕੱਲੇ ਹੀ ਨਿਕਲੇ ਸੀ, ਪਰ ਹੁਣ ਵੀ ਇਕੱਲੇ ਹੀ ਹੈ। ਤੇ ਜੇ ਦੁਨੀਆਂ ਦਾ ਲੱਖਾਂ ਲੋਕਾਂ ਨੇ ਜਿਵੇਂ ਕਿਹਾ 30-32 ਲੱਖ ਲੋਕਾਂ ਦੇ ਮੈਸੇਜਸ ਆਏ ਨੇ, ਉਹਨਾਂ ਦੀਆਂ ਦੁਆਵਾਂ ਬਹੁਤ ਵੱਡੀ ਗੱਲ ਨਹੀਂ। ਔਰ ਸਾਰਿਆਂ ਨੂੰ ਵੱਡੀ ਗੱਲ ਭਾਜੀ ਆਹ ਗੱਲ ਹੈ ਕਿ ਜਦੋਂ ਉਹ ਰੇਟ ਚੱਲ ਰਹੀਆਂ ਸੀ ਤੇ ਮੇਰੀ ਖਿੜਕੀ ਦੇ ਬਾਹਰ 50-100 ਬੰਦਾ ਰੋਜ਼ ਹਮੇਸ਼ਾ ਖੜਾ ਹੁੰਦਾ, ਜਿਹੜੇ ਵਿਚਾਰੇ ਉੱਥੇ ਸੌਂਦੇ, ਉਹਨਾਂ ਨੇ ਰੋਜ਼ ਅਸੀਂ ਇਲਾਜ ਕਰਾਈਦਾ, ਖਾਣਾ ਦਿੱਤਾ, ਐਜੂਕੇਸ਼ਨ ਦਿੱਤਾ, ਉਹ 4 ਦਿਨ ਉੱਥੇ ਹੀ ਸੌਂਦੇ ਨੇ, ਉੱਥੇ ਹੀ ਵੇਟ ਕਰਦੇ ਨੇ। ਮੈਂ ਅਫੀਸ਼ਲਸ ਨੂੰ ਵੀ ਉਹੀ ਕਹਿ ਰਹੇ, ਮੈਨੂੰ ਇਹ ਦੁੱਖ ਇਸ ਗੱਲ ਹੋ ਰਿਹਾ ਕਿ ਵਿਚਾਰੇ ਕੋਈ ਬਹੁਤ ਸੀਰੀਅਸ ਕੇਸ ਨੂੰ ਅੱਜ ਨੂੰ ਅਸੀਂ ਅਟੈਂਡ ਨਾ ਕਰ ਪਾਈਏ, ਔਰ
ਕਿਤੇ ਉਹ ਜਿਹੜਾ ਮਰ ਮਰਾ ਨਾ ਜਾਏ ਤੇ ਉਹਨਾਂ ਨੂੰ ਹੀ ਫੀਲ ਹੋ ਰਿਹਾ ਸੀ ਕਿ ਹਾਂ ਜਿਹੜੀ ਮਦਦ ਦੀ ਜਿਹੜੀ ਕੁਆਂਟਮ ਹੈ ਉਹ ਏਡਾ ਵੱਡਾ ਹੈ ਕਿ ਜਿਹਨੂੰ ਇੱਕ ਬੰਦਾ ਸੰਭਾਲ ਨਹੀਂ ਸਕਦਾ ਤੇ ਆਈ ਥਿੰਕ ਉਹ ਇੱਕ ਜੋਸ਼ ਜਿਹੜਾ ਹੈਗਾ ਉਹਨਾਂ ਦੀਆਂ ਦੁਆਵਾਂ ਜਿਹੜੀਆਂ ਮੈਨੂੰ ਹਮੇਸ਼ਾ ਆਪਣੇ ਟੋਸ ਤੇ ਰੱਖਦੀਆਂ ਕਿ ਚੱਲ ਸੋਨੂੰ ਲੱਗਿਆ ਰਿਹਾ ਬਹੁਤ ਕੁਛ ਕਰਨਾ ਹੈ ਪੰਜਾਬ ਦੇ ਵਿੱਚ ਅਸੀਂ ਬੜੀਆਂ ਚੀਜ਼ਾਂ ਸ਼ੁਰੂ ਕਰਨ ਦੀ ਕੋਸ਼ਿਸ਼ ਮੁਲਾਕਾਤ ਵੀ ਮੈਂ ਜ਼ਰੂਰ ਕਰਾਂਗਾ ਪਰਸਨਲੀ ਪਰ ਆਈਡੀਆ ਇਹ ਹੈ ਕਿ ਭਾਜੀ ਆਪਾਂ ਹਮੇਸ਼ਾ ਸੋਚਦੇ ਸਰਕਾਰਾਂ ਕਰਨਗੀਆਂ ਕਿ ਯਾਰ ਸਰਕਾਰ ਨੇ ਨਹੀਂ ਕੀਤਾ ਉਹਨੇ ਘੱਟ ਕੀਤਾ ਇਹ ਸਰਕਾਰ ਨੇ ਵੱਧ ਕੀਤਾ ਜੇ ਆਪਾਂ ਐਜ਼ ਐਨ ਇੰਡੀਵਿਜੁਅਲ ਸਿਟੀਜ਼ਨ ਆਪਣੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਚੱਕ ਲਈਏ ਕਿ ਸਰਕਾਰਾਂ ਤੋਂ ਜੋ ਕਰ ਹੀ ਰਹੀਆਂ ਪਰ ਅਸੀਂ ਵੀ ਸਰਕਾਰਾਂ ਵਾਂਗ ਕੰਮ ਕਰਾਂਗੇ ਤੇ ਹਰ ਸਟੇਟ ਜਿਹੜੀ ਹੈ ਅਲੱਗ ਲੈਵਲ ਤੇ ਬਦਲ ਸਕਦੀ ਹੈ ਔਰ ਉਸੇ ਦੀ ਕੋਸ਼ਿਸ਼ ਹੈ ਬਿਲਕੁਲ ਮੈਂ ਬੜੀ ਇੱਕ ਮਿਸਾਲ ਕਾਇਮ ਕੀਤੀ ਸੀ ਜਿਸ ਤਰ੍ਹਾਂ ਤੁਸੀਂ ਕੰਮ ਕੀਤਾ ਔਰ ਮੈਨੂੰ ਲੱਗਦਾ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਨੂੰ ਮਾਣ ਹੈ ਤੁਹਾਡਾ ਜਿਸ ਤਰ੍ਹਾਂ ਤੁਸੀਂ ਆਪਣੀ ਜਾਨ ਜਿਹੜੀ ਖਤਰੇ 'ਚ ਪਾ ਗਏ ਤੁਸੀਂ ਬੰਬੇ ਦੇ ਸੜਕਾਂ 'ਤੇ ਸੀ ਸੋਨੂੰ ਜੀ ਮੈਨੂੰ ਇੱਕ ਗੱਲ ਸਮਝਾਉਣ ਦੀ ਕੋਸ਼ਿਸ਼ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਇਹਦੀ ਟਾਈਮਿੰਗ ਜਿਹੜੀ ਹੈ ਟਾਈਮਿੰਗ 'ਤੇ ਬੜੇ ਸਵਾਲ ਉੱਠ ਰਹੇ ਹੈ ਕਿਉਂਕਿ ਤੁਸੀਂ ਕੰਮ ਪਿਛਲੇ 1.5 ਸਾਲ ਤੋਂ ਕਰ ਰਹੇ ਸੀ ਲੇਕਿਨ ਤੁਸੀਂ ਦਿੱਲੀ ਆਉਂਦੇ ਹੋ ਤੁਸੀਂ ਜੇ ਮੈਂ ਗਲਤ ਨਹੀਂ ਹਾਂ ਤਾਂ ਸ਼ਾਇਦ ਜਿਸ ਦਿਨ ਤੁਹਾਡੇ ਰੇਡ ਹੋਈ ਹੈ ਉਸ ਦੇ ਵੇਲੇ ਦਿੱਲੀ ਦੇ ਸੀਐਮ ਦੇ ਨਾਲ ਤੁਹਾਡਾ ਜਿਹੜਾ ਇੱਕ ਵੀਡੀਓ ਸ਼ੂਟ ਹੋਣਾ ਸੀ ਸਕੂਲਾਂ ਦੇ ਵਿੱਚ ਜਾ ਕੇ ਕਿ ਯੂਥ ਨੂੰ ਅੱਗੇ ਕਿਵੇਂ ਇਨਸਪਾਇਰ ਕਰਨਾ ਹੈ ਕਿ ਟਾਈਮਿੰਗ ਤੋਂ ਲੱਗਦਾ ਹੈ ਕਿ ਕੋਈ ਇਹਦੇ ਪਿੱਛੇ ਕੋਈ ਗੜਬੜ ਹੈ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਕੋਈ ਸਰਕਾਰ ਨੂੰ ਇਹ ਖਤਰਾ ਹੈ ਕਿ ਸ਼ਾਇਦ ਪੰਜਾਬ 'ਚ ਜੋ ਇੱਕ ਵੈਕਿਊਮ ਹੈ ਪੰਜਾਬ 'ਚ ਇਲੈਕਸ਼ਨ ਆ 2022 ਦੀ ਕੁਛ ਲੋਕ ਇਹਨੂੰ ਉਸ ਨਾਲ ਵੀ ਜੋੜ ਰਿਹਾ ਤੁਹਾਡੇ ਮਨ 'ਚ ਕੀ ਚੱਲ ਰਿਹਾ ਭਾਈ ਮੈਨੂੰ ਆਹ ਲੱਗਦਾ ਕਿ ਦੇਖੋ ਸੋਚ ਜਿਹੜੀ ਹੈ ਨਾ ਉਹਦੀ ਉਹਦੇ ਤੇ ਲਗਾਮ ਨਹੀਂ ਲਗਾਈ ਜਾ ਸਕਦੀ ਹਰ ਬੰਦਾ ਸੋਚਦਾ ਹੈ ਸਹੀ ਵੀ ਹੋ ਸਕਦਾ ਹੈ ਗਲਤ ਵੀ ਹੋ ਸਕਦਾ ਹੈ ਬਿਲਕੁਲ ਉਹਦੇ 'ਚ ਕੋਈ ਸੱਚਾਈ ਨਹੀਂ ਹੋ ਸਕਦੀ ਬਿਲਕੁਲ ਮੈਂ ਵੀਡੀਓ ਸ਼ੂਟ ਕਰਨ ਵਾਲਾ ਸੀ ਅਸੀਂ ਕਰਾਂਗੇ ਵੀ ਵਾਪਸ ਜ਼ਰੂਰ ਆਈ ਥਿੰਕ ਮੈਸੇਜ ਹੈ ਉਹ ਜਾਣਾ ਬਹੁਤ ਜ਼ਰੂਰੀ ਹੈ ਬਟ ਲਾਈਕ ਤੁਸੀਂ ਕਿਹਾ ਕਿ ਹਾਂ ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਕਈ ਜਿਹੜੇ ਧਾਗੇ ਨੇ ਅਲੱਗ ਅਲੱਗ ਥਾਵਾਂ ਤੇ ਜੁੜਨੇ ਸ਼ੁਰੂ ਹੁੰਦੇ ਆ ਸਪੈਕੂਲੇਸ਼ਨ ਸ਼ੁਰੂ ਹੁੰਦੀਆਂ ਕਿ ਯੂ ਨੋ ਕਿਤੇ ਇਹਨੂੰ ਲੈ ਕੇ ਤਾਂ ਨਹੀਂ ਆ ਰਹੇ ਆ ਖੁਦ ਤਾਂ ਨਹੀਂ ਆ ਰਹੇ ਸੋਨੀ ਜੋ ਵੀ ਵਾਟ ਐਵਰ ਉਹਨਾਂ ਦੇ ਮਾਈਂਡ 'ਚ ਚੱਲ ਰਿਹਾ ਪਰ ਮੈਂ ਹਮੇਸ਼ਾ ਹੀ ਗੱਲ ਕਰਨਾ ਕਿ ਇਲੈਕਸ਼ਨ ਦਾ ਜਿਹੜਾ ਦੌਰ ਹੁੰਦਾ ਭਾਜੀ ਬੜਾ ਛੋਟਾ ਹੁੰਦਾ ਉਹ 2 ਮਹੀਨੇ 4 ਮਹੀਨੇ ਜਦੋਂ ਲੋਕੀ ਪ੍ਰਮੋਟ ਕਰਦੇ ਹੁੰਦਾ ਲੇਕਿਨ ਉਹਦਾ ਅਸਰ ਜਿਹੜਾ ਹੁੰਦਾ ਕਈ ਸਾਲਾਂ ਤੱਕ ਚੱਲਦਾ 5 ਸਾਲ ਦੇ ਵਿੱਚ ਤੁਸੀਂ ਚੰਗੀ ਸਰਕਾਰ ਚੁਣੀ ਜਾਂ ਮਾੜੀ ਸਰਕਾਰ ਚੁਣੀ ਉਹਦੇ ਨਾਲ ਤੁਹਾਨੂੰ ਰਹਿਣਾ ਪੈਂਦਾ ਤੇ ਮੈਂ ਜਿੰਨੇ ਹੁਣ ਅੱਜ ਤੁਹਾਡੇ ਰਾਹੀਂ ਬੜਾ ਮੈਸੇਜ ਵੀ ਮੈਂ ਦੇ ਪਾਉਂਦਾ ਕਿ ਦਰਸ਼ਕ ਹਮੇਸ਼ਾ ਨੂੰ ਜਿੰਨੇ ਆਪਣੇ ਸੁਣਨ ਵਾਲੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਜਿਹੜੇ ਤੁਹਾਡੇ ਇਹ ਬਿਤਾਏ ਹੋਏ 1 ਮਹੀਨੇ ਨੇ 2 ਮਹੀਨੇ 4 ਮਹੀਨੇ ਕਿਸੇ ਦੀ ਨਾ ਸੁਣੋ ਲੋਕੀ ਕੀ ਕਹਿੰਦੇ ਨੇ ਲੋਕੀ ਕੀ ਪ੍ਰੋਮਿਸ ਕਰਦੇ ਨੇ ਤੁਸੀਂ ਆਪਣੇ ਦਿਲ ਦੀ ਸੁਣੋ ਔਰ ਉਹੀ ਫੈਸਲਾ ਲਓ ਜੇ ਤੁਹਾਡਾ ਦਿਲ ਕਹਿੰਦਾ ਕਿ ਇਹ ਬੰਦਾ ਜਾਂ ਇਹ ਸਰਕਾਰ ਜਾਂ ਇਹ ਪਾਰਟੀ ਮੈਨੂੰ ਆਪਣੇ ਸੁਪਨੇ ਪੂਰਾ ਲੈ ਕੇ ਜਾ ਸਕਦੀ ਹੈ ਉਹ ਪਾਰਟੀ ਤੱਕ ਪਹੁੰਚਣ ਲਈ ਆ ਉਹ ਪਾਰਟੀ ਨੂੰ ਤੁਹਾਡੇ ਪਹੁੰਚਾਉਣ ਦੇ ਵਿੱਚ ਤੁਹਾਨੂੰ ਜੋ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਏ ਉਹ ਤੁਹਾਨੂੰ ਕਰਨਾ ਹੀ ਪੈਣਾ ਜੇ ਤਾਂ ਦੋ ਹੀ ਤਰੀਕੇ ਭਾਜੀ ਜਾਂ ਤਾਂ ਘਰੇ ਬੈਠੇ ਰਹੋ ਚੁੱਪ ਚਾਪ ਕੰਬਲ ਓੜ ਕੇ ਰਜਾਈ ਲਓ ਕੇ ਸੌ ਜਾਓ ਟੀਵੀ ਦੇਖੋ ਜਾਂ ਫਿਰ ਘਰੋਂ ਬਾਹਰ ਨਿਕਲੋ ਉਹਦੇ 'ਚ ਤੁਸੀਂ ਕਈ ਵਾਰ ਖੜੇ ਵੀ ਹੋਵੋਗੇ ਪਰ ਡਿੱਗੋਗੇ ਤਾਂ ਫਿਰ ਖੜੇ ਜਿੰਨੀ ਦੇਰ ਡਿੱਗੋਗੇ ਨਹੀਂ ਤਾਂ ਫਿਰ ਖੜੇ ਕਿਵੇਂ ਹੋਵੋਗੇ ਤੁਸੀਂ ਬਾਰ ਬਾਰ ਡਿੱਗ ਰਹੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਬਿਲਕੁਲ ਕਿਉਂਕਿ ਜੇ ਸਪੈਕੂਲੇਸ਼ਨਸ ਦੀ ਗੱਲ ਕਰ ਰਹੇ ਹਾਂ ਤਾਂ ਮੈਨੂੰ ਵੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਇੱਕ ਚਿਹਰੇ ਦੀ ਤਲਾਸ਼ ਕਰ ਰਹੀ ਹੈ ਪੰਜਾਬ ਦੇ ਵਿੱਚ ਕਿਉਂਕਿ 2022 ਦੀ ਇਲੈਕਸ਼ਨ ਨੂੰ 4-5 ਮਹੀਨੇ ਰਹਿ ਗਏ ਔਰ ਬਹੁਤ ਸਾਰੇ ਲੋਕਾਂ ਦੇ ਮਨ 'ਚ ਇਹ ਸਵਾਲ ਵੀ ਹੈ ਕਿ ਕੀ ਸੋਨੂੰ ਸੂਦ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦਾ ਹੱਥ ਫੜਨਗੇ ਕਿਉਂਕਿ ਪੰਜਾਬ ਦੇ ਵਿੱਚ ਅਕਸਰ ਇੱਕ ਚਰਚਾ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਨੇ ਸੀਐਮ ਫੇਸ ਨਹੀਂ ਦਿੱਤਾ ਕੀ ਸੋਨੂੰ ਸੂਦ ਜਿਹੜੇ ਆ ਉਹ ਆਮ ਆਦਮੀ ਪਾਰਟੀ ਵਿੱਚ ਸੀਐਮ ਦਾ ਫੇਸ ਹੋ ਸਕਦੇ ਆ ਜ਼ੀ ਮੀਡੀਆ ਦੇ ਉੱਪਰ ਕਲੈਰੀਫਾਈ ਕਰੋਗੇ ਕਰਨਾ ਚਾਹੋਗੇ ਅੱਜ ਭਾਜੀ ਆਈ ਵਿਸ਼ ਮੈਂ ਇਸ ਪੋਜੀਸ਼ਨ ਦੇ ਵਿੱਚ ਹੁੰਦਾ ਕਿ ਮੈਂ ਕਲੈਰੀਫਾਈ ਕਰ ਪਾਉਂਦਾ ਬਟ ਇੰਨਾ ਤੁਹਾਨੂੰ ਵਾਅਦਾ ਜ਼ਰੂਰ ਕਰਦਾ ਕਿ ਯੂ ਨੋ ਫਰਕ ਨਹੀਂ ਪੈਂਦਾ ਮੈਂ ਉਹੀ ਹਮੇਸ਼ਾ ਗੱਲ ਕਰਦਾ ਕਿ ਆਪਾਂ ਹਮੇਸ਼ਾ ਸੋਚਦੇ ਕਿ ਸਰਕਾਰ ਦੇ ਰਾਹੀਂ ਜਾਂ ਸੀਐਮ ਬਣ ਕੇ ਜਾਂ ਕੋਈ ਚੀਜ਼ ਬਣ ਕੇ ਹੀ ਮਦਦ ਹੋ ਸਕਦੀ ਹੈ ਸੋਨੂੰ ਸੂਦ ਪੰਜਾਬ ਲਈ ਖੜਾ ਸੀ ਖੜਾ ਹੈ ਖੜਾ ਰਹੂਗਾ ਮੈਂ ਉਸ ਸਕੀਮਾਂ ਉਹ ਪੋਲਿਸੀ ਜੋ ਵੀ ਮੇਰੇ ਹੱਥ ਵਿੱਚ ਜੋ ਮੇਰੇ ਬਸ ਦੇ ਵਿੱਚ ਹੈ ਉਹ ਮੈਂ ਪੰਜਾਬ ਲਈ ਲਿਆਂਦਾ ਹੀ ਰਹੂੰਗਾ ਹੁਣ ਅਸੀਂ ਬਹੁਤ ਵੱਡਾ ਕੈਂਪੇਨ ਪੰਜਾਬ ਲਈ ਸ਼ੁਰੂ ਕਰ ਰਹੇ ਹਾਂ ਉਹਦੇ ਲਈ ਮੈਂ ਆਵਾਂਗਾ ਜਿਹੜਾ ਨਸ਼ਿਆਂ ਦੇ ਉੱਤੇ ਹੈ ਅਸੀਂ ਪਿਛਲੇ ਕਰੀਬਨ 5-6 ਮਹੀਨੇ ਤੋਂ ਲੱਗੇ ਮੇਰੇ ਬੜੇ ਅੱਛੇ ਦੋਸਤ ਨੇ ਚੰਡੀਗੜ੍ਹ 'ਚ ਵੀ ਕਰਨ ਲੋਦਰਾ ਉਹਨਾਂ ਨੂੰ ਮੈਂ ਪਿੱਛੇ ਲਾਇਆ ਹੋਇਆ ਸੀ ਇਸੇ ਕੰਮ ਮੈਂ ਕਿਹਾ ਭਾਜੀ ਦੇਖੋ ਯਾਰ ਆਪਾਂ ਕਿੰਨੇ ਲੋਕਾਂ ਨੂੰ ਕਿਵੇਂ ਜੋੜ ਕੇ ਇਕੱਠਾ ਕੀਤਾ ਜਾਏ ਸਰ ਆਈਡੀਆ ਇਹ ਹੈ ਭਾਜੀ ਕਿ ਫਰਕ ਨਹੀਂ ਪੈਂਦਾ ਤੁਹਾਨੂੰ ਕੁਰਸੀ ਤੁਹਾਡੇ ਕੋਲ ਹੈ ਨਹੀਂ ਹੈ ਫਰਕ ਨਹੀਂ ਪੈਂਦਾ ਤੁਸੀਂ ਪਾਰਟੀ ਦੇ ਹੈ ਨਹੀਂ ਹੈ ਫਰਕ ਇਹ ਪੈਂਦਾ ਕਿ ਜਦੋਂ ਲੋਕੀ ਸੋਚਣ ਕਿ ਯਾਰ ਜੇ ਇਹ ਬੰਦਾ ਹੋਏ ਤਾਂ ਕੀ ਕਰ ਸਕਦਾ
भाई मैंने कभी सोचा ही नहीं मैं कि इधरले पासे आवा है, ये बड़ा बड़ा प्लंज है, क्योंकि ऐसे जो भी मैं कर रहा हूँ वो खुश है मैं और अच्छा कर रहा हूँ, पर जिम्मेदारी बहुत बड़ी होंगी थोड़े मोटे से जो तुम स्टेट की जिम्मेवारी चकते हो। और मैं ही कहूंगा कि जो भी स्टेट की जिम्मेवारी चके कोई भी कोई फर्क नहीं पैंदा, बट पंजाब नू वो जिहड़ी चीज मिलनी है जो हक है, जो असीं छोटे हुंदे परीक्षा जो जाता हुंदा सी स्कूल दे विच सेक्रेड हार्ट स्कूल पढ़ते सी, असीं देखते कि पंजाब खुशहाली, पंजाब तरक्की, पंजाब सोने की चिड़िया, पंजाब बड़ी प्रोस्परस स्टेट, वो मैनू लगता है कितने ना कितने आप थोड़े पिछे रह गए हैं। मैं जो दूसरी स्टेट जाना, मैं तेलंगाना जाना है, उत्तर डेवलपमेंट देखता है, मैंने होंगे यार क्यों नहीं अपने पंजाब के क्यों नहीं यार इन्ना कुछ। आए मैं वापस पंजाब में देखना चाहना कि लोग भज भज के आन के यार एक पंजाब स्टेट है, चलो उत्थे चलिए, एंड दैट शुड बी द ओनली स्टेट जी पहली ऑप्शन होनी चाहिए लोगों की। और मैं पता है कि कोई भी आए कदों भी आए वो बंदा वो सोचना आना चाहिए ताकि पंजाब उतर सकता। ਮੈਨੂੰ ਆਪਣੀ ਗੱਲ ਦਾ ਹਜੇ ਵੀ ਜਵਾਬ ਨਹੀਂ ਮਿਲਿਆ ਸਵਾਲ ਦਾ ਕਿ ਸੋਨੂ ਸੂਦ ਪੋਲਿਟਿਕਸ ਦੇਖ ਸਕਦੇ ਆ, ਕਿਉਂਕਿ ਮੈਂ ਤੁਹਾਡਾ ਮੈਂ ਇਹ ਵੀ ਜਾਣਨਾ ਕਿ ਤੁਹਾਡੀਆਂ ਨਜ਼ਦੀਕੀਆਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਨਾਲ ਵੀ ਬਹੁਤ ਹੈ, ਤੁਸੀਂ ਅਕਸਰ ਜਦੋਂ ਚੰਡੀਗੜ੍ਹ ਆਉਂਦੇ ਹੋ ਉਹਨਾਂ ਨਾਲ ਵੀ ਉੱਠਣਾ ਬੈਠਣਾ ਹੁੰਦਾ, ਔਰ ਇੱਕ ਪੋਲੀਟੀਕਲ ਟ੍ਰਿਬਿਊਲੈਂਸ ਬਹੁਤ ਹੈ ਅੱਜ ਪੰਜਾਬ 'ਚ। ਦੇਖੀਏ ਕਿ ਨਵਾਂ ਐਕਸਪੈਰੀਮੈਂਟ ਹੋਇਆ, ਇੱਕ ਯੰਗ ਸੀਐਮ ਜਿਹੜੇ ਆ ਉਹ ਪੰਜਾਬ ਨੂੰ ਮਿਲੇ ਨੇ, ਸੋ ਕੋਈ ਗੱਲਬਾਤ ਹੋਈ ਹੈ ਕੈਪਟਨ ਅਮਰਿੰਦਰ ਸਿੰਘ ਹੁਣਾਂ ਨਾਲ ਵੀ, ਜਿਸ ਤਰ੍ਹਾਂ ਪੋਲੀਟੀਕਲੀ ਉਹਨਾਂ ਨੂੰ ਇੱਕ ਭੇਜ ਦਿੱਤਾ ਗਿਆ ਐਗਜ਼ਾਈਲ ਤੇ ਕਾਂਗਰਸ ਵੱਲੋਂ, ਤੇ ਕੋਈ ਉਹਨਾਂ ਨਾਲ ਵੀ ਹੁੰਦਾ ਗੱਲਬਾਤ ਵੀ ਆਹ ਹੋਣਾ ਚਾਹੀਦਾ ਸੀ ਜਾਂ ਇਹ ਹੋਣਾ ਚਾਹੀਦਾ, ਜਾਂ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਬੇਇੱਜ਼ਤ ਕਰਕੇ ਕਾਂਗਰਸ ਨੇ ਬਾਹਰ ਕੀਤਾ ਹੈ? ਭਾਜੀ ਕੈਪਟਨ ਸਾਹਿਬ ਵੀ ਮੇਰੇ ਮੈਂ ਬਹੁਤ ਰਿਗਾਰਡ ਕਰਦਾ, ਬਹੁਤ ਇੱਜ਼ਤ ਹੈ, ਮੈਂ ਕਈ 10-12 ਸਾਲ ਤੋਂ ਉਹਨਾਂ ਨੂੰ ਜਾਣਦਾ, ਔਰ ਜਦੋਂ ਵੀ ਮੈਂ ਮਿਲਿਆ ਉਹਨਾਂ ਨੂੰ ਬੜੀ ਵਾਰਮਥ ਨਾਲ ਮਿਲਿਆ, ਬਹੁਤ ਰਿਸਪੈਕਟ ਕਰਦਾ ਮੈਂ ਉਹਨਾਂ ਦੀ, ਹਮੇਸ਼ਾ ਕਰਦਾ ਰਹਾਂਗਾ, ਆਈ ਥਿੰਕ ਇਜ਼ ਅ ਫਾਦਰ ਫਿਗਰ, ਔਰ ਮੈਨੂੰ ਵੀ ਅੱਛਾ ਨਹੀਂ ਲੱਗਿਆ, ਆਈ ਥਿੰਕ ਬਹੁਤ ਸਾਰੇ ਲੋਕਾਂ ਵਾਂਗ ਜੋ ਵੀ ਹਲਚਲ ਹੋਈ ਪੰਜਾਬ ਦੇ ਵਿੱਚ ਜਿੱਤਾ ਗਿਆ। ਬਟ ਲਾਈਕ ਆਈ ਸੈਡ ਕਿ ਪੋਲਿਟਿਕਸ ਚੀਜ਼ ਹੀ ਸ਼ਾਇਦ ਰਾਜਨੀਤੀ ਐਸੀ ਹੈ ਕਿ ਤੁਹਾਨੂੰ ਉਹ ਸੋਚ ਸਮਝ ਕੇ ਵੜਨਾ ਪੈਂਦਾ ਜਦੋਂ ਤੁਸੀਂ ਆਉਂਦੇ ਹੋ। ਮੈਂ ਜੇ ਤੁਸੀਂ ਮੈਨੂੰ ਕਹੋਗੇ ਮੈਂ ਮੇਰੀ ਗੱਲ ਨਹੀਂ ਹੋਈ ਕੈਪਟਨ ਸਾਹਿਬ ਨਾਲ, ਉਸ ਤੋਂ ਬਾਅਦ ਮੈਂ ਗੱਲ ਜ਼ਰੂਰ ਕਰਾਂਗਾ ਜਦੋਂ ਥੋੜੀਆਂ ਜਿਹੀਆਂ ਠੀਕ ਹੋ ਜਾਣੀਆਂ, ਯੂ ਨੋ ਆਈ ਮੀਨ ਉਹ ਵੀ ਹਜੇ ਸਭ ਸੈਟ ਕਰ ਰਹੇ ਹੋਣਗੇ ਆਪਣੇ ਲੈਵਲ ਦੀਆਂ ਚੀਜ਼ਾਂ। ਲੇਕਿਨ ਜੇ ਤੁਸੀਂ ਮੈਨੂੰ ਕਹੋਗੇ ਕਿ ਪੋਲੀਟੀਕਲ ਤੁਹਾਨੂੰ ਇੰਟਰਸਟ ਹੈ ਕਿ ਨਹੀਂ ਹੈ, ਮੈਂ ਹਮੇਸ਼ਾ ਕਹਿੰਦਾ ਭਾਜੀ ਕਿ ਪੋਲੀਟਿਕਸ ਬੜੀ ਕਮਾਲ ਦੀ ਚੀਜ਼ ਹੈ, ਬੜੇ ਤਕੜੇ ਯੂ ਨੋ ਰਾਜਨੇਤਾ ਰਹੇ ਨੇ ਔਰ ਹੁੰਦੇ ਨੇ ਔਰ ਹੋਣਗੇ ਵੀ, ਸਾਨੂੰ ਐਸੇ ਲੋਕ ਚਾਹੀਦੇ ਨੇ ਜਿਹੜੇ ਕੁਰਸੀਆਂ ਲਈ ਨਾ ਕੰਮ ਕਰਨ, ਜਿਹੜੇ ਲੋਕਾਂ ਲਈ ਕੰਮ ਕਰਨ। ਮੈਨੂੰ ਮੈਂ ਮੈਂਟਲੀ ਹਜੇ ਪੂਰੀ ਤਰ੍ਹਾਂ ਮਤਲਬ ਰੈਡੀ ਨਹੀਂ ਹੈ ਕਿ ਮੈਂ ਲਵਾਂ ਪਲੰਜ ਲਵਾਂ, ਲੇਕਿਨ ਇੱਕ ਗੱਲ ਵਾਦਾ ਹੈ ਕਿ ਜੇ ਡੈਸਟਨੀ ਦੇ ਵਿੱਚ ਲਿਖਿਆ ਹੋਇਆ ਕਿ ਮੈਂ ਆਉਣਾ ਹੈ ਜਾਂ ਕੁਛ ਕਰਨਾ ਹੈ, ਆਈ ਵਿਲ ਮੇਕ ਸ਼ੋਰ ਕਿ ਜਦ ਮੈਂ ਬਿਨਾਂ ਕੁਛ ਯੂ ਨੋ ਅਹੁਦੇ ਦੇ ਅਣਜਾਣ ਲੋਕਾਂ ਪੂਰੇ ਦੇਸ਼ ਦੇ ਵਿੱਚ 2-3 ਘੰਟੇ ਦੇ ਵਿੱਚ ਕੰਮ ਕਰ ਸਕਦਾ, ਆਈ ਵਿਲ ਮੇਕ ਸ਼ੋਰ ਕਿ ਉਹ ਮੈਂ ਆਪਣੇ ਜਿਹੜੀ ਮੈਨੂੰ ਜਦੋਂ ਤੁਸੀਂ ਆਥੋਰਾਈਜ਼ਡ ਕਰ ਦਿੰਦੇ ਹੋ ਕਿਸੇ ਰੋਲ ਲਈ ਉਦੋਂ ਵੀ ਕਰਨਾ ਚਾਹੀਦਾ। ਬਟ ਲਾਈਕ ਆਈ ਸੈਡ ਕਿ ਹਜੇ ਮੈਨੂੰ ਪਤਾ ਨਹੀਂ ਕਿ ਮੈਂ ਉਹਦੇ ਲਈ ਤਿਆਰ ਹੈ ਜਾਂ ਮੈਂ ਡਿਜ਼ਰਵ ਕਰਦਾ ਨਹੀਂ ਕਰਦਾ ਉਹ ਚੀਜ਼, ਜਾਂ ਮੈਂ ਉਸ ਲਾਇਕ ਹੈ ਜਾਂ ਲੋਕੀ ਮੈਨੂੰ ਇਸ ਲਾਇਕ ਸਮਝਦੇ ਨਹੀਂ ਸਮਝਦੇ। ਪਰ ਕੋਈ ਵੀ ਵੱਡਾ ਚਿਹਰਾ ਭਾਵੇਂ ਸੀ ਐਮ ਹੋਵੇ ਭਾਵੇਂ ਕੁਛ ਹੋ, ਉਹ ਪੋਲੀਟੀਕਲ ਪਾਰਟੀਜ਼ ਨਹੀਂ ਬਣਾਉਂਦੀਆਂ, ਉਹ ਆਮ ਜਨਤਾ ਬਣਾਉਂਦੀ ਹੈ। ਪੋਲੀਟੀਕਲ ਪਾਰਟੀ ਸਿਰਫ ਤੁਹਾਨੂੰ ਉਸ ਚਿਹਰੇ ਲਈ ਪੁਸ਼ ਕਰ ਸਕਦੀਆਂ ਨੇ, ਤੁਹਾਨੂੰ ਬਿਠਾ ਸਕਦੀਆਂ ਨੇ ਕਿ ਯਾਰ ਆਹ ਬੰਦਾ ਹੈਗਾ, ਐਕਸੈਪਟ ਲੋਕਾਂ ਨੇ ਕਰਨਾ ਤੇ ਲੋਕ ਡਿਸਾਈਡ ਕਰਨਗੇ ਕਿ ਕੌਣ ਸਾਡਾ ਚਿਹਰਾ ਹੈ, ਕੌਣ ਉਹਨਾਂ ਦੀ ਜ਼ਿੰਦਗੀ ਬਦਲ ਸਕਦਾ ਹੈ, ਕੌਣ ਉਹਨਾਂ ਨੂੰ ਨਵਾਂ ਪੰਜਾਬ ਦੇ ਸਕਦਾ। ਬਿਲਕੁਲ, ਮੈਂ ਗੱਲਬਾਤ ਤੋਂ ਲੱਗ ਤਾਂ ਰਿਹਾ ਮੈਨੂੰ ਕਿ ਸ਼ਾਇਦ 2022 ਦੇ ਵਿੱਚ ਸੋਨੂੰ ਸੂਦ ਜਿਹੜੇ ਆ ਉਹ ਪੰਜਾਬ 'ਚ ਪੋਲੀਟਿਕਸ ਵਿੱਚ ਦਸਤਕ ਦੇ ਸਕਦੇ ਆ। ਜਾਂਦੇ ਜਾਂਦੇ ਆਪਣੇ ਫੈਨਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਜਦੋਂ ਅਜਿਹੋ ਜਿਹੇ ਸੈਟਬੈਕਸ ਆਉਂਦੇ ਆ ਲਾਈਫ ਵਿੱਚ ਤਾਂ ਦੁੱਖ ਵੀ ਹੁੰਦਾ ਕਿ ਮੈਂ ਤਾਂ ਇੱਕ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਉਹਨੂੰ ਵੀ ਰਾਜਨੀਤਿਕ ਲੈਂਸ ਨਾਲ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫੈਨਸ ਨੂੰ ਕੀ ਕਹਿਣਾ ਚਾਹੋਗੇ? ਔਰ ਜਿਹੜੇ ਲੋਕ ਜਿਹੜੇ ਬੜੀ ਉਮੀਦ ਨਾਲ ਆਉਂਦੇ ਆ ਤੁਹਾਡੇ ਕੋਲ, ਨਾ ਉਮੀਦ ਹੁੰਦੇ ਆ ਸਰਕਾਰਾਂ ਤੋਂ ਸਿਸਟਮ ਤੋਂ, ਉਹ ਤੁਹਾਡੇ ਕੋਲ ਆਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਵੇਂ ਦਾ ਜੋਸ਼ ਹੈ ਤੁਹਾਡਾ ਇਸ ਰੇਟ ਤੋਂ ਬਾਅਦ? ਜੋਸ਼ ਡਬਲ ਹੈ ਭਾਜੀ, ਜ਼ਿਆਦਾ ਲੋਕਾਂ ਨੇ ਮੈਸੇਜਸ ਆਏ, ਹੋਰ ਜ਼ਿਆਦਾ ਲੋਕਾਂ ਨੇ ਸਪੋਰਟ ਦਿੱਤਾ, ਤੇ ਮੈਨੂੰ ਵਿਸ਼ਵਾਸ ਆਉਂਦਾ ਹੈ ਕਿ ਮੈਨੂੰ ਆਪਣੇ ਮਾਂ ਮੇਰੀ ਮਾਂ ਪਿਓ ਨਹੀਂ ਹੈ, ਪਰ ਉਹਨਾਂ ਨੇ ਜ਼ਰੂਰ ਕਿਹਾ ਸੀ ਸੋਨੂੰ ਜੇ ਤੇਰੇ ਨਾਲ ਕੁਛ ਗਲਤ ਹੋ ਰਿਹਾ ਤਾਂ ਸਮਝ ਲੈ ਤੂੰ ਜ਼ਿੰਦਗੀ ਕੁਛ ਸਹੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੇਰਾ ਹੋਰ ਵਿਸ਼ਵਾਸ ਹੈ ਕਿ ਜੋ ਮੈਂ ਲੋਕਾਂ ਦੀ ਮਦਦ ਕਰ ਰਿਹਾ ਸੀ ਮੈਂ ਡਬਲ ਲੈਵਲ ਤੇ ਕਰਾਂਗੇ। ਮੈਂ ਅੱਜ ਵੀ ਇੱਕ ਫ੍ਰੀ ਐਜੂਕੇਸ਼ਨ ਦਾ ਪੈਨ ਇੰਡੀਆ ਦਾ ਇੱਕ ਫ੍ਰੀ ਐਜੂਕੇਸ਼ਨ ਸਪੋਰਟ ਕੀਤਾ ਕਿ ਜਿੱਥੇ ਪੂਰੀ ਪੜ੍ਹਾਈ ਅਸੀਂ ਫ੍ਰੀ ਆਫ ਕਾਸਟ ਕਰਾਵਾਂਗੇ ਬੱਚਿਆਂ ਨੂੰ ਜਿਹੜੇ ਡਿਜ਼ਰਵਿੰਗ ਕੈਂਡੀਡੇਟਸ ਨੇ ਜਿੱਥੇ ਮਰਜ਼ੀ ਹੋਣ ਦੇਸ਼ ਦੇ ਕਿਸੇ ਕੋਨੇ 'ਚ ਹੋਣ। ਸੋ ਮੇਰਾ ਜਿਹੜਾ ਜਨੂੰਨ ਹੈ ਹੋਰ ਵਧਿਆ ਭਾਜੀ, ਐਂਡ ਆਈ ਵਿਲ ਮੇਕ ਸ਼ੋਰ ਕਿ ਮੈਂ ਇੱਕ ਕਦਮ ਚੱਕਿਆ ਲੋਕਾਂ ਦੀ ਜ਼ਿੰਦਗੀ ਬਦਲਣ ਦਾ। ਫਰਕ ਨਹੀਂ ਪੈਂਦਾ ਕਿ ਮੈਂ ਐਕਟਰ ਹੋਵਾਂ, ਪੋਲੀਟੀਸ਼ੀਅਨ ਹੋਵਾਂ, ਆਮ ਆਦਮੀ ਹੋਵਾਂ, ਕੁਛ ਵੀ ਕਰਾਂ, ਮੈਂ ਜ਼ਿੰਦਗੀ ਬਦਲਦਾ ਰਹਾਂਗਾ।
ਫਰਕ ਨਹੀਂ ਪੈਂਦਾ, ਸਰਕਾਰਾਂ ਆਉਂਦੀਆਂ ਰਹਿਣ ਜਾਂਦੀਆਂ ਰਹਿਣ, ਕੋਈ ਫਰਕ ਨਹੀਂ ਪੈਂਦਾ। ਪਰ ਸੋਨੂੰ ਸੂਦ ਜਿੱਥੇ ਅੱਜ ਖੜਾ ਹੈ ਉੱਥੇ ਤੁਹਾਨੂੰ ਕੱਲ੍ਹ ਵੀ ਖੜਾ ਮਿਲੂਗਾ। ਔਰ ਹਮੇਸ਼ਾ ਕਹੂੰਗਾ ਕਿ ਦੁਆਵਾਂ ਰੱਖਣ, ਔਰ ਜਸਟ ਫੋਨ ਕਾਲ ਵੇ ਪੂਰੇ ਪੰਜਾਬ ਲਈ ਜਦੋਂ ਮਰਜ਼ੀ ਅੱਧੀ ਰਾਤੀ ਫੋਨ ਚੱਕ ਕੇ ਕਰਨ, ਸੋਨੂੰ ਸੂਦ ਦੀ ਘੰਟੀ ਵੀ ਵੱਜੂਗੀ ਔਰ ਸੋਨੂੰ ਸੂਦ ਦਾ ਫੋਨ ਵੀ ਜ਼ਰੂਰ ਚੱਕਿਆ ਜਾਏਗਾ। ਬਹੁਤ ਬਹੁਤ ਸ਼ੁਕਰੀਆ ਸੋਨੂ ਸੂਦ, ਤੁਸੀਂ ਬੜਾ ਬੇਬਾਕੀ ਨਾਲ ਜੋ ਇਲਜ਼ਾਮ ਲੱਗ ਰਹੇ ਸੀ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ, ਔਰ ਕਦੇ ਨਾ ਕਦੇ ਲੋਕਾਂ ਦੇ ਮਨ 'ਚ ਵੀ ਆ ਜਾਂਦਾ ਕਿ ਸ਼ਾਇਦ ਇਹਦੇ ਵਿੱਚ ਕੋਈ ਸੱਚਾਈ ਹੋ ਸਕਦੀ ਹੈ, ਲੇਕਿਨ ਬੜੀ ਬੇਬਾਕੀ ਨਾਲ ਤੁਸੀਂ ਜਿਹੜਾ ਆਪਣੀ ਗੱਲ ਰੱਖੀ, ਔਰ ਉਮੀਦ ਕਰਦੇ ਹਾਂ ਕਿ ਜੋ ਪੰਜਾਬ ਦੇ ਨਾਮ ਤੁਸੀਂ ਨਾ ਸਿਰਫ ਬੰਬੇ ਵਿੱਚ ਜਾ ਕੇ ਮੁੰਬਈ 'ਚ ਜਾ ਕੇ ਚਮਕਾਇਆ, ਪੂਰੇ ਦੇਸ਼ ਵਿੱਚ ਤੁਸੀਂ ਮਜ਼ਲੂਮਾਂ ਦਾ ਹੱਥ ਫੜਿਆ, ਔਰ ਸਾਡੀ ਜਿਹੜੀ ਇੱਕ ਪੰਜਾਬੀਆਂ ਦੀ ਪਛਾਣ ਹੀ ਇਹ ਹੁੰਦੀ ਹੈ ਕਿ ਅਕਸਰ ਜਿੱਥੇ ਮਜ਼ਲੂਮ ਜਿਹੜੇ ਹੁੰਦੇ ਉਹਨਾਂ ਦੀ ਬਾਂਹ ਫੜਨੀ ਹਰ ਪੰਜਾਬੀ ਦਾ ਫਰਜ਼ ਹੁੰਦਾ, ਔਰ ਉਮੀਦ ਕਰਦੇ ਹਾਂ ਕਿ ਇਹ ਚੰਗੇ ਕੰਮ ਜਿਹੜੇ ਹੈ ਤੁਸੀਂ ਇਹਨਾਂ ਨੂੰ ਜਾਰੀ ਰੱਖੋਗੇ, ਔਰ ਉਮੀਦ ਇਹ ਵੀ ਕਰਦੇ ਹਾਂ ਕਿ ਪੰਜਾਬ ਦੀ ਰਾਜਨੀਤੀ ਵਿੱਚ ਆਉਣ ਵਾਲੇ ਵਕਤ ਵਿੱਚ ਤੁਸੀਂ ਕੋਈ ਰੋਲ ਪਲੇ ਕਰਨ ਵਾਲੇ ਹੋ। ਥੈਂਕ ਯੂ ਸੋ ਮਚ ਭਾਈ, ਥੈਂਕ ਯੂ ਸੋ ਮਚ।